गुड आफ्टरनून गुड इवनिंग सारे जिस जिम्मे बैठे मेरे वीर भरा बीबिया भैन सारे अड्डो अड विशेष लो भी हरजीत कौर इधे की कहते मेरे वीर हाँ जी की बना रहे हो साग यस साग ले अज साग दे ना मक्की दियां रोटियां मक्की दियां ही पका ही लांगे मक्की दियां अज लाउणियां ते अज लाउणियां और कल नु लाउणियां जे साग अज लेने आ अज लाउणियां मक्की दी रोटी कल लावांगे मैं ता कुछ और सुनया ही सुत्ते पैने तू की सुनया ही मैं सुनया ही कहंदे कहंदे लच्छा पराठा बनना अज करे की पता कही जांदे मैनू ते आप नहीं पता के मैं ते आपदा साग रहन्या ते मक्की दियां रोटियां पकाउंदी माय गॉड मम्मी जानी साग ते बिजी लच्छे बनने या लच्छियां दी थां ते होर ना कोई लच्छियां लुच्छियां बन गईयां ते ओ पता लग जूगा कौन बनाउण कौन लगा बनदे ते मैनूं पता जे इहो जे लच्छे तुहाडे हुंदे ओहो जे ही बनाउण कौन लगा हैं तूं बनाउण लगा तेरी भैण बनाउण लगी तेरी घर दी बनाउण लगी ओए रब्बा मैं ते नहीं बनाउण लगा मैनूं ते ना कहो मैं ते तक्के ने कड़ीसी कड़ूसी जानी विच कड़ीसी नहीं ना अपन तुसीं फुकरी मारदे असीं आ बनाउणा असीं आ बनाउणा असीं आ बनाउणा सुनो बनाओ हुण वेखोगे वेखांगी ना लच्छियां दी थां ते लच्छियां बनदियां के लच्छे बनदे आ यस की परौंठे बनदे ते की नहीं बनदे ओ कही जांदी कहिंदी मैं वी नहीं बनाउंदा ही हुण सारे ही मुकर जो समान समून लिया के हुण सारे ही मुकर जो अपना जवाब आ आपा आहो हैं किवें ले ओ भी कहिंदी मैं वी नहीं बनाउंदी कहिंदी जे नहीं लगदे ते तेरी नौ बना लगी सारा कुछ लग जू ना पता कौन बना कौन नहीं बना की बनते नहीं बनते अज नौ हाथ दिया लच्छे पराठे खाएगी मैं ला लिया हिसाब तेरा जे ना लच्छे पराठे खाओ फिर मेरे हाथ दिया पक्या रोटियां मक्की वाली खाओगे फोन ला लिया कि सारे रलके बहुत लंगर पकाना आना भी वी बंद दो टोटड़ू कोई ऐन वजदा फिर कोई ओन वजदा फिर सारे रलके एक एक पेड़ा वल के दई जाने सारे जने रलके बना लो एक एक दो दो पेड़े ला लो लच्छियां वाले परौंठे बनाने तो लंगर ही बनाने वाली गल की मैं मर जावा इना तो राशन खरीदी फिरते हैं तुम कौन खरीद के लिया तू ही खरीद के लिया सवेर नहीं घरों बाहर ही नहीं निकलिया नहीं निकलिया तो तू कुड़ी तोख दिती भी जाके खरीद के लिया मैं कोई तोख नहीं दिती मैं तुहानू तोख दिती नहीं ओह की हुंदी तोख की हुंदी नाले मगर फोन ला के गया समान लेके पगां सीणियां दित्तियां सी पगां लैण गईयां सी मगर तू मेरे सामने फोन कीता वा वी आया समान लेके आयो 100 रुपया पेटीएम करता ते समान लै आयो ते खा लेंगे बना तू फिर पेटीएम क्यों कीते सीगे हांजी सत श्री अकाल जी सारे नु असीं फिर आपदे शहर मोगे पहुंचे आ ते तुसीं ना सुने होगा कड़ियाल पिंड तो वीर बहुत ही घैंट काम कर रहा बहुत ऐड देखी होनी कि रोड ते आउंदिया जांदिया यू एल ओ वीर दी फोटो हसदे हुए दी हां आ वेखो वीर उही आ सो वीर आपां अज ज्यादा टाइम नहीं खराब करना आपां किस चीज ते गल करनी आ
ਠੀਕ ਹੈ ਬਾਈ ਜੀ ਆਪਾਂ ਯੂਐਲਓ ਐਜੂਕੇਸ਼ਨ ਇੱਕ ਚੈਰੀਟੇਬਲ ਆਰਗੇਨਾਈਜੇਸ਼ਨ ਆ ਆਪਾਂ ਸਟੂਡੈਂਟ ਵੀਜ਼ਾ ਤੇ ਆਇਲਸ ਤੇ ਪੀਟੀ ਦੇ ਵਿੱਚ ਡੀਲ ਕਰਦੇ ਆ ਬੱਚਿਆਂ ਦੇ ਨਾਲ ਤੇ ਜਿਹੜਾ ਬੱਚਾ ਬਾਹਰ ਜਾਣਾ ਚਾਹੁੰਦਾ ਕੈਨੇਡਾ ਯੂਕੇ ਆਸਟ੍ਰੇਲੀਆ ਜਾਣਾ ਚਾਹੁੰਦਾ ਉਹ ਸਾਡੇ ਯੂਐਲਓ ਵਿੱਚ ਆ ਕੇ ਆਪਣਾ ਵੀਜ਼ਾ ਐਪਲੀਕੇਸ਼ਨ ਕਰ ਸਕਦਾ ਤੇ ਵੀਜ਼ਾ ਇੱਕ ਚੋਂ 5.5 ਬੱਚਿਆਂ ਦੇ ਬੈਂਡ ਸਕੋਰ ਹੁੰਦੇ ਆ ਬਹੁਤ ਸਾਰੇ ਕੰਸਲਟੈਂਟਸ ਕੋਲ ਜਾਂਦੇ ਆ ਜੀ ਵੀਜ਼ਾ ਸਾਡਾ ਆਉਂਦਾ ਨਹੀਂ ਫਾਈਲ ਫੜੀ ਨਹੀਂ ਜਾਂਦੀ ਅਸੀਂ ਉਹ ਕੰਮ ਕਰਦੇ ਹਾਂ ਜੋ ਕਾਨੂੰਨੀ ਆ ਜੇ ਲੀਗਲ ਤੌਰ ਤੇ ਫਾਈਲ ਬੱਚੇ ਦੀ ਲੱਗਦੀ ਆ ਤਾਂ ਅਸੀਂ ਲਾਵਾਂਗੇ ਜੇ ਲੀਗਲ ਤੌਰ ਤੇ ਨਹੀਂ ਲੱਗਦੀ ਤਾਂ ਨਹੀਂ ਲਾਵਾਂਗੇ ਇੱਕ ਸਵਾਲ ਮੇਰਾ ਨਿਕਲ ਰਿਹਾ ਤੇ ਤੁਸੀਂ ਕੈਨੇਡਾ ਦੇ ਵਿੱਚ ਇੱਕ 5.5 ਤੇ ਐਕਸੈਪਟ ਕਰ ਰਹੇ ਹੋ ਕਿ ਆਪਾਂ ਫਾਈਲ ਲਵਾ ਦਾਂਗੇ ਤੇ ਇੱਕ ਮੈਂ ਹੋਰ ਲੋਕਾਂ ਨਾਲੋਂ ਕੀ ਵੱਖ ਆ ਇਮੀਗ੍ਰੇਸ਼ਨ ਦਾ ਬਹੁਤ ਆਪਾਂ ਲੋਕਾਂ ਨਾਲੋਂ ਕੀ ਵੱਖ ਕਰ ਰਹੇ ਕਿ ਸਪੈਸ਼ਲ ਆਪਾਂ ਆ ਚੀਜ਼ ਵੱਖ ਕਰ ਰਹੇ ਹਾਂ ਸਿੰਪਲ ਜੀ ਗੱਲ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਾਨੂੰਨੀ ਤੌਰ ਤੇ ਫਾਈਲ ਲਾਉਣੀ ਹੈ ਇੱਕ ਚੀਜ਼ ਪਹਿਲੀ ਚੀਜ਼ ਦੂਜੀ ਚੀਜ਼ ਇਹ ਆ ਜਦੋਂ ਕੋਈ ਵੀ ਬੰਦਾ ਉਹਦੀ ਫਾਈਲ ਲਵਾਉਂਦਾ ਚਾਹੇ ਉਹ 6 ਇੰਚ ਬੈਂਡ ਵਾਲਾ ਹੋਵੇ ਚਾਹੇ ਇੱਕ ਚੋਂ 5.5 ਵਾਲਾ ਕੋਈ ਵੀ ਫਾਈਲ ਆ ਮਤਲਬ ਮੰਨ ਲਓ ਉੱਥੇ ਕੀ ਆ ਬੱਚੇ ਨੂੰ ਈਮੇਲ ਆਈਡੀ ਤੱਕ ਵੀ ਨਹੀਂ ਦਿੱਤੀ ਜਾਂਦੀ ਕਿ ਯਾਰ ਤੁਹਾਡਾ ਫਾਈਲ 'ਚ ਕੀ ਹੋ ਰਿਹਾ ਕਿਹੜੀ ਈਮੇਲ ਆਈਡੀ ਹੈ ਅਸੀਂ ਵੀ ਕਰਦੇ ਈਮੇਲ ਆਈਡੀ ਤਾਂ ਬਹੁਤ ਛੋਟੀ ਚੀਜ਼ ਹੈ ਅਸੀਂ ਕਹਿੰਦੇ ਆ ਬੱਚਾ ਜਿੱਦਣ ਫਾਈਲ ਲੱਗਣੀ ਆ ਐਮਬੈਸੀ 'ਚ ਉਦੋਂ ਸਾਡੇ ਕੋਲੇ ਆਫਿਸ ਆ ਜੇ ਲੈਪਟਾਪ ਘੁਮਾ ਕੇ ਸਕਰੀਨ ਘੁਮਾ ਕੇ ਸਾਰੀ ਫਾਈਲ ਬੱਚੇ ਦੇ ਸਾਹਮਣੇ ਬਹਿ ਕੇ ਲਾਈਦੀ ਹੈ ਉਹ ਤਾਂ ਲਾਈਦੀ ਹੈ ਕਿ ਯਾਰ ਵੀਜ਼ਾ ਆਉਣਾ ਵੀਜ਼ਾ ਨਹੀਂ ਆਉਣਾ ਇੱਕ ਐਮਬੈਸੀ ਦਾ ਫੈਸਲਾ ਬੱਚੇ ਨੂੰ ਇਹ ਤਾਂ ਪਤਾ ਲੱਗ ਸਕੇ ਯਾਰ ਅਸੀਂ ਕੰਮ ਬੱਚੇ ਦਾ ਵਧੀਆ ਕੀਤਾ ਆਪਾਂ 100% ਕੀਤਾ 100 ਤੋਂ ਵੀ 102% ਕੀਤਾ ਜਿਹੜਾ ਆਪਣਾ ਫਰਜ਼ ਆ ਉਹ ਅਸੀਂ ਪੂਰੇ 100% ਨਿਭਾਇਆ 100 ਨਹੀਂ 200 ਨਹੀਂ ਉਹਦੀ 1000% ਗਾਰੰਟੀ ਕਿਵੇਂ ਚੱਕਾਂਗੇ ਬੱਚੇ ਦੇ ਸਾਹਮਣੇ ਬਹਿ ਕੇ ਮੈਂ ਬਾਈ ਜੀ ਆਪਦੇ ਉੱਤੇ ਵਿਸ਼ਵਾਸ ਕਰ ਸਕਦਾ ਤੁਸੀਂ ਆਪਦੇ ਉੱਤੇ ਕਰ ਸਕਦੇ ਆ ਪਰ ਆਪਾਂ ਕਿਸੇ ਇੰਪਲੋਈ ਤੇ ਵਿਸ਼ਵਾਸ ਨਹੀਂ ਕਰ ਸਕਦੇ ਹਨਾ ਤਾਂ ਕਰਕੇ ਬੱਚੇ ਦੇ ਸਾਹਮਣੇ ਬਹਿ ਕੇ ਫਾਈਲ ਲਾਈਦੀ ਹੈ ਕੱਲੀ ਕੱਲੀ ਚੀਜ਼ ਸੋ ਇੱਕ ਮੇਰਾ ਹੋਰ ਸਵਾਲ ਆਪਾਂ ਪੈਕੇਜ ਵੀ ਕਰ ਸਕਦੇ ਕਿਸੇ ਨੇ ਪੈਕੇਜ ਪੈਸੇ ਸਾਰੇ ਬਾਅਦ ਚੋਂ ਦੇਣੇ ਹੋਣ ਜਾਂ ਜਿੱਦਾਂ ਕਿਸੇ ਦਾ ਦਿਲ ਕਰੇ ਜੇ ਤਾਂ ਬੱਚਾ ਕਹਿੰਦਾ ਜੀ ਮੈਂ ਆਪਦੀ ਫੀਸ ਆਪੇ ਭਰੂੰਗਾ ਮੈਨੂੰ ਸਰਕਾਰੀ ਯੂਨੀਵਰਸਿਟੀ ਚਾਹੀਦੀ ਹੈ ਸਾਰਾ ਕੁਝ ਚਾਹੀਦਾ ਅਸੀਂ ਨਾ ਤਾਂ ਰੁਪਈਆ ਲਵਾਂਗੇ ਬੱਚੇ ਤੋਂ ਵੀਜ਼ਾ ਲੱਗਣ ਤੋਂ ਪਹਿਲਾਂ ਨਾ ਲਵਾਂਗੇ ਬਾਅਦ ਚੋਂ ਸਾਰਾ ਕੁਝ ਫ੍ਰੀ ਆਫ ਕਾਸਟ ਅਸੀਂ ਕੰਮ ਕਰਾਂਗੇ ਬੱਚੇ ਦੇ ਸਾਹਮਣੇ ਬਹਿ ਕੇ ਫਾਈਲ ਲਵਾਂਗੇ ਸਾਰੀ ਜੇ ਕੋਈ ਬੱਚਾ ਕਹਿੰਦਾ ਜੀ ਮੈਂ ਹਜੇ ਮੇਰੇ ਕੋਲ ਬਜਟ ਨਹੀਂ ਤਿਆਰ ਹੋਇਆ ਮੈਂ ਜ਼ਮੀਨ ਵੇਚਣੀ ਆ ਪਲਾਟ ਵੇਚਣਾ ਉਹਦਾ ਪੈਕੇਜ ਵੀ ਕਰ ਲਾਂਗੇ ਫੀਸ ਆਫਟਰ ਵੀਜ਼ਾ ਵੀ ਕਰ ਲਾਂਗੇ ਓਕੇ ਹਾਂਜੀ ਪਰ ਫਾਈਲ ਨੂੰ ਦੇਖ ਕੇ ਸਾਰਾ ਕੁਝ ਸਾਹਮਣੇ ਰਹੂਗਾ ਕੋਈ ਵੀ ਧੋਖਾਧੜੀ ਵਾਲਾ ਕੰਮ ਨਹੀਂ ਕਿਉਂਕਿ ਤੁਸੀਂ ਪੈਕੇਜ ਕਰ ਲਿਆ ਚਾਹੇ ਸਟੈਪ ਬਾਏ ਸਟੈਪ ਕਰ ਲਿਆ ਫਾਈਲ ਤੁਹਾਡੇ ਸਾਹਮਣੇ ਬਹਿ ਕੇ ਲੱਗਣੀ ਹੈ ਆਪਾਂ ਇਹੋ ਗੱਲ ਕਹਿੰਦੇ ਨੇ ਅੱਜ ਕੱਲ੍ਹ ਨਾ ਫਰਾਡ ਬਹੁਤ ਸ਼ਾਹ ਜੀ ਨਕਲੀ ਵੀਜ਼ੇ ਲੱਗ ਜਾਂਦੇ ਆ ਲੋਕਾਂ ਨਾਲ ਬਹੁਤ ਪੈਸੇ ਮਰ ਜਾਂਦੇ ਆ ਆਪਾਂ ਆਹੀ ਕਹਿੰਦੇ ਕਿ ਜਿਹੜਾ ਬੰਦਾ ਜੈਨੂਅਨ ਆ ਜਿਹਦੇ ਕੋਲ ਆਪਣੀ ਪ੍ਰਾਪਰਟੀ ਹੈ ਜਿੱਥੇ ਉਹ ਬੈਠਾ ਆ ਉਹਦੇ ਕੋਲੇ ਜ਼ਰੂਰ ਆਓ ਕਿਉਂਕਿ ਬੰਦਾ ਤੁਸੀਂ ਵੇਖ ਲਵੋਗੇ ਪਤਾ ਲੱਗ ਜਾਊਗਾ ਕਿਹੜੇ ਏਰੀਆ ਦਾ ਭੱਜਣ ਯੋਗ ਤੇ ਨਹੀਂ ਨਾ ਫਿਰ ਬੰਦੇ ਨੂੰ ਤਸੱਲੀ ਜ਼ਿਆਦਾ ਹੋ ਜਾਂਦੀ ਆ ਸੋ ਇੱਕ ਨਾਲ ਦੀ ਨਾਲ ਮੇਰੇ ਹਿਸਾਬ ਨਾਲ ਆਪਣੀਆਂ ਆਇਲਸ ਕਲਾਸਾਂ ਵੀ ਜਿਹੜੀਆਂ ਲੱਗਦੀਆਂ ਆ ਉਹਦਾ ਕੀ ਆਪਾਂ ਸਪੈਸ਼ਲ ਕਰ ਰਹੇ ਆ ਉਹਦੇ ਵਿੱਚ ਇਹ ਚੀਜ਼ ਆ ਕਿ ਜੇ ਤਾਂ ਬੱਚਾ ਜਿੱਦਾਂ ਇੰਸਟੀਚਿਊਟਸ ਜਾਂਦੇ ਆ 10000 8000 12000 ਫੀਸ ਭਰਤੀ ਬੈਠ ਨਹੀਂ ਆਏ ਫਿਰ ਕਿਸੇ ਹੋਰ ਇੰਸਟੀਚਿਊਟ ਭਰਤੀ 5 ਮਹੀਨੇ 6 ਮਹੀਨੇ ਭਰਤੀ ਅਸੀਂ ਕਹਿੰਦੇ ਆ ਸਾਨੂੰ ਫੀਸ ਜਿਹੜੀ ਸਾਡੀ ਬਣਦੀ ਆ ਜੋ ਸਾਡੀ ਮਿਹਨਤ ਦੀ ਕਮਾਈ ਆ ਪੜਾਉਣ ਦੀ ਜਿਹੜੀ ਫੀਸ ਆ ਉਹ ਸਾਨੂੰ ਤੁਸੀਂ ਉਦੋਂ ਦੇ ਦਿਓ ਜਦੋਂ ਤੁਹਾਡੇ ਬੈਂਡ ਸਕੋਰ ਤੁਹਾਡੇ ਹੱਥ ਚ ਆਵੇ ਪਹਿਲਾਂ ਪੜ ਲਓ ਸਾਡੀ ਮਿਹਨਤ ਦੇਖ ਲਓ ਸਾਡਾ ਕੁਆਲਿਟੀ ਬੈਂਡ ਲੈ ਲੈਣ ਪਹਿਲਾਂ ਬੈਂਡ ਲੈ ਲਓ ਪਹਿਲਾਂ ਫਿਰ ਫੀਸ ਦੇ ਦਿਓ ਕੋਈ ਗੱਲ ਨਹੀਂ ਕੋਈ ਉਹਦੇ ਵਿੱਚ ਫਰਕ ਨਹੀਂ ਪੈਂਦਾ ਕਿਉਂਕਿ ਆਪਣੇ ਪੰਜਾਬ 'ਚ ਗਰੀਬ ਪਰਿਵਾਰ ਬਹੁਤ ਨੇ ਕੋਈ ਲੋੜਵੰਦ ਜੇ ਕੋਈ ਫੀਸ ਹੀ ਨਾ ਭਰ ਸਕਦਾ ਉਹਦਾ ਕੀ ਫਾਇਦਾ ਕਰਾਂਗੇ ਆਪਾਂ ਇਹਦੇ ਵਿੱਚ ਇਹ ਹੈ ਕਿ ਤੁਹਾਨੂੰ ਪਹਿਲਾਂ ਦੱਸਿਆ ਆਪਾਂ ਇੱਕ ਬਿਜ਼ਨਸ ਚੈਰਿਟੀ ਆ ਆਪਾਂ ਇੱਕ ਚੈਰਿਟੇਬਲ ਆਰਗੇਨਾਈਜੇਸ਼ਨ ਆ ਤੁਸੀਂ ਯੂਐਲਓ ਨੈਸ਼ਨਲ ਪਾਰਕ ਦੇਖਿਆ ਆਪਾਂ ਬਣਾਇਆ ਸਾਰਾ ਇੱਥੋਂ ਕਮਾਈ ਕਰਕੇ ਬਣਾਇਆ ਜੇ ਕੋਈ ਨਹੀਂ ਫੀਸ ਦੇ ਸਕਦਾ ਫਿਰ ਵੀ ਕੋਈ ਗੱਲ ਨਹੀਂ ਸਾਰੇ ਯਾਰ ਦੋਸਤ ਆਪਾਂ ਭੈਣ ਭਰਾ ਨੇ ਰਲ ਕੇ ਕੰਮ ਚਲਾਉਣਾ ਬਸ ਆਹ ਗੱਲ ਤੁਹਾਡੀ ਨੇ ਦਿਲ ਜਿੱਤ ਲਿਆ ਜੀ ਜਦੋਂ ਮਰਜ਼ੀ ਆ ਜਾਓ ਕੋਈ ਗੱਲ ਨਹੀਂ ਤੁਹਾਨੂੰ ਅਸੀਂ ਪੜਾਵਾਂਗੇ ਜੇ ਸਾਡੇ ਕੋਲ ਸੀਟ ਹੋਊਗੀ ਸਾਡੇ ਕੋਲ ਸੀਟਾਂ ਹੋਣੀਆਂ ਚਾਹੀਦੀਆਂ ਕਿਉਂਕਿ ਕਰਾਊਡ ਇੰਨਾ ਹੋ ਜਾਂਦਾ ਸੀਟਾਂ ਹੋਣੀਆਂ ਚਾਹੀਦੀਆਂ ਅਸੀਂ ਤੁਹਾਨੂੰ ਜ਼ਰੂਰ ਪੜਾਵਾਂਗੇ ਕੋਈ ਨਹੀਂ ਬੰਦਾ ਨਾਮ ਲੈ ਰਿਹਾ ਜਦੋਂ ਮਰਜ਼ੀ ਆ ਜਾਓ ਸਾਡਾ ਨਾਲ ਹੈ ਦੇ ਗੁੱਗੂ ਹੋਣਾ ਸੰਧੂਣ ਜਦੋਂ ਮਰਜ਼ੀ ਸੋ ਵੀਰ ਜੀ ਇੱਕ ਵਾਰ ਨੰਬਰ ਸ਼ੇਅਰ ਕਰਿਓ ਦੋ ਆਪਣੇ ਜਿਨ੍ਹਾਂ ਦੇ ਤੁਹਾਨੂੰ ਕਾਲ ਕਰ ਸਕਣ ਤੇ ਇੱਕ ਐਡਰੈਸ ਪ੍ਰੋਪਰ ਸਾਡਾ ਇੱਕੋ ਹੀ ਵੀਰੇ ਹੈਲਪਲਾਈਨ ਨੰਬਰ ਆ ਉਹ ਹੈਗਾ 8230400000 ਮੈਂ ਰਿਪੀਟ ਕਰ ਦਿੰਦਾ 8230400000 ਇੱਕੋ ਹੀ ਨੰਬਰ ਹੈ ਜੀ ਵਟਸਐਪ ਕਰ ਸਕਦੇ ਐਡਰੈਸ ਆਪਣੇ 3 ਬ੍ਰਾਂਚਿਸ ਆ ਜੀ ਮੋਗਾ ਹੈੱਡ ਆਫਿਸ ਆ ਐਸਐਸਪੀ ਸਾਹਿਬ ਦੀ ਕੋਠੀ ਦੇ ਬਿਲਕੁਲ ਨਾਲ ਧਰਮਕੋਟ ਬੱਸ ਸਟੈਂਡ ਦੇ ਵਿੱਚ ਹੀ ਆਪਣਾ ਆਫਿਸ ਆ ਬਿਲਕੁਲ ਨਾਲ ਹੀ ਤੇ ਜ਼ੀਰਾ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਪਹਿਲਾ ਆਫਿਸ ਆਪਣਾ ਸਕੂਲ ਲੰਘ ਕੇ ਓਕੇ ਤੇ ਲਾਸਟ ਤੇ ਕੋਈ ਇੰਸਟਾ ਹੈਂਡਲ ਸਨੈਪਚੈਟ ਹੈਂਡਲ ਫੇਸਬੁੱਕ ਯੂਟਿਊਬ ਸਭ ਕੁਝ ਦੱਸੋ ਜਿੱਥੇ ਵੀ ਤੁਸੀਂ ਸਰਚ ਕਰੋਗੇ ਜੀ ਯੂਐਲਓ ਐਜੂਕੇਸ਼ਨ ਦੇ ਨਾਮ ਤੇ ਆਪਣੇ ਸਾਰੇ ਹੈਂਡਲ ਨੇ ਇੱਕ ਵੀਰੇ ਮੈਨੂੰ ਹੁਣੇ ਹੁਣੇ ਪਤਾ ਲੱਗਿਆ ਕਿ ਤੁਸੀਂ ਇੱਕ ਫ੍ਰੀ ਕਲਾਸਾਂ ਵੀ ਲਵਾਉਣੇ ਯੂਟਿਊਬ ਦੇ ਉਹ ਚੈਨਲ ਦਾ ਨਾਮ ਜ਼ਰੂਰ ਦੱਸੋ ਉਹਦਾ ਹੈਗਾ ਯੂਐਲਓ ਐਜੂਕੇਸ਼ਨ ਜੀ ਇੰਸਟਾਗ੍ਰਾਮ ਤੇ ਉੱਤੇ ਵੀ ਤੇ ਯੂਟਿਊਬ ਦੇ ਉੱਪਰ ਵੀ ਯੂਐਲਓ ਐਜੂਕੇਸ਼ਨ ਦਾ ਨਾਮ ਆ 7 ਵਜੇ ਰੋਜ਼ ਅਸੀਂ ਸ਼ਾਮ ਨੂੰ ਫ੍ਰੀ ਆਫ ਕਾਸਟ ਆਇਲਸ ਦੀਆਂ ਕਲਾਸਾਂ ਹੁੰਦਾ ਪੰਜਾਬ 'ਚ ਕਿਤੇ ਵੀ ਬੱਚਾ ਬੈਠਾ ਸਾਡੀ ਕੋਸ਼ਿਸ਼ ਹੁੰਦੀ ਹੈ ਕੋਈ ਨਾ ਉਮੀਦ ਬੱਚਾ ਨਹੀਂ ਫੀਸ ਭਰ ਸਕਦਾ ਉਹਨੂੰ ਉਮੀਦ ਮਿਲ ਸਕੇ ਉਹਨੂੰ ਅਸੀਂ ਫ੍ਰੀ 'ਚ ਪੜ੍ਹਾਈਏ 7 ਵਜੇ ਹਰ ਰੋਜ਼ ਡੇਲੀ ਕਲਾਸ ਹੁੰਦੀ ਹੈ ਰੀਡਿੰਗ ਰਾਈਟਿੰਗ ਲਿਸਨਿੰਗ ਸਪੀਕਿੰਗ ਸਾਰੇ ਮੋਡਿਊਲਾਂ ਦੇ ਉੱਤੇ ਹਾਂ ਸ਼ਾਹ ਜੀ ਥੈਂਕ ਯੂ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਥੈਂਕ ਯੂ ਸੋ ਮਚ ਸਰ ਥੈਂਕ ਯੂ ਕਹਿੰਦੇ ਮੇਰੇ ਵੀਰੋ
ਠੀਕ ਆ ਤੇ ਸਵਾਦ ਅਨੁਸਾਰ ਜੀਰਾ ਤੇ ਫਿਰ ਸਵਾਦ ਅਨੁਸਾਰ ਲੂਣ ਹੈ ਇਹ ਕੀ ਗੱਲ ਹੋਈ ਭਲੇਖਾ ਪੈ ਗਈ ਦੋਰੇ ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਜੀਰਾ ਲੂਣ ਪੈ ਰਿਹਾ ਨਾ ਮੈਨੂੰ ਤਾਂ ਨਹੀਂ ਤਰਦੀ ਲੱਗਦੀ ਕਿਸ਼ਤੀ ਬਈ ਆਕੇ ਸਾਰਾ ਸਾਰਾ ਪਾ ਹੀ ਲਿਆ ਫਿਰ ਵੀ ਲਸਣ ਲਸਣ ਨਵੇੜੀਏ ਕੰਮ ਵੀ ਵੱਧ ਉਹ ਲਾਇਆ ਨੀ ਭੁਲੇਖਾ ਪੈ ਗਿਆ ਚੱਲ ਕੋਈ ਗੱਲ ਨੀ ਨਰਵਸ ਹੋ ਜਾਂਦਾ ਹੁੰਦਾ ਬੰਦਾ ਕਦੇ ਕਦੇ ਐਵੇਂ ਦੀਆਂ ਪ੍ਰੀਖਿਆ ਦੇ ਵਿੱਚ ਨਾ ਬੰਦਾ ਨਰਵਸ ਹੋ ਜਾਂਦਾ ਨੋਰਮਲ ਕਰ ਗਿਆ ਜੇ ਸਾਡੇ ਵੀ ਘੁੰਮ ਕੇ ਵੀ ਚੱਕਰੀ ਨੂੰ ਲਓ ਵੀ ਮੇਰੇ ਵੀਰੇ ਇੱਧਰ ਅਮਨ ਹੋਣੀ ਲੱਗ ਗਿਆ ਆਪਦਾ ਪੂਰਾ ਐਂ ਸ਼ਡਿਊਲ 'ਤੇ ਬਿਜੀ ਕਹਿੰਦੇ ਮੇਰੇ ਵੀਰੇ ਆਟੇ ਨੂੰ ਐਂ ਗੁੰਨੀ ਤੁਰੇ ਆਉਂਦੇ ਆ ਇਹ ਇੰਨੇ ਕਾਟੇ ਨਾਲ ਪਰੌਂਠੇ ਪੱਕ ਜਾਣਗੇ ਇਹ ਜਿੰਨੇ ਆਕ ਨੇ ਖਾਣੇ ਉੰਨੇ ਆਕੇ ਨੇ ਪਕਾਉਣੇ ਆ ਚਲੋ ਤੈਨੂੰ ਤਾਂ ਨਹੀਂ ਮਿਲਨੇ ਇਹ ਤਾਂ ਗੱਲ ਕਰਤੇ ਆ ਫਿਰ ਜੇ ਬਣਨਗੇ ਤੇ ਮੈਂ ਵੀ ਖਾਵਾਂਦਾ ਇਹ ਤਾਂ ਜੇ ਆਪਾਂ ਦੋਵੇਂ ਬਣਾਉਂਦੇ ਤੇ ਆਪਾਂ ਦੋਵਾਂ ਨੇ ਖਾ ਲੈਣੇ ਸੀ ਰਲ ਕੇ ਹੁਣ ਬਣਾ ਮੈਂ ਤੇ ਭਾਬੀ ਰਹੇ ਆ ਤੇ ਫਿਰ ਤੇਰਾ ਤਾਂ ਕੋਈ ਹੱਕ ਹੀ ਨਹੀਂ ਬਣਦਾ ਵੀਰੇ ਵਿੱਚ ਐ ਨਹੀਂ ਇਹ ਗੱਲ ਇਹ ਜਿਹੜਾ ਬੰਦਾ ਬਣਾਊਗਾ ਉਹੀ ਖਾਊਗਾ ਜਿਹੜਾ ਕਰੂਗਾ ਉਹੀ ਆ ਵੇਲੇ ਨੂੰ ਗੱਲਾਂ ਨਹੀਂ ਹੁੰਦੀਆਂ ਇੱਧਰ ਉਹ ਵਿਚਾਰੀ ਭਲੀ ਮਾਨਸਾ ਤੂੰ ਉਹਨੂੰ ਐਵੇਂ ਵੱਟੇ ਲਾਈ ਆਉਣਾ ਵੱਟੇ ਕਦਾਂ ਲਾਈ ਆਉਣਾ ਐਵੇਂ ਮੈਂ ਕਦੇ ਆ ਆਰਡਰ ਦੇ ਤਾਂ ਕੋਈ ਆਰਡਰ ਨਹੀਂ ਜੱਟ ਨੇ ਦਿੱਤਾ ਸਿੱਧੀ ਜੀ ਗੱਲ ਆ ਉਹਨੇ ਆਪ ਕਿਹਾ ਨੇ ਤੂੰ ਆਪ ਕਿਹਾ ਨਾ ਕੀ ਕੀ ਨਹੀਂ ਮੁੱਕਰ ਗਏ ਹਾਏ ਹਾਏ ਸੱਜਣ ਮੁੱਕਰ ਗਏ ਲੈ ਉਹ ਲੈ ਕਹਿੰਦੇ ਮੇਰੇ ਵੀਰੋ ਕੰਮ ਕਰਦੇ ਹੋਏ ਬੰਦਾ ਇੱਕ ਦਰਾਸ਼ਾਈ ਇੱਕ ਦੇ ਸੱਟ ਲੱਗ ਗਈ ਆ ਵੇਖੋ ਇਸ ਤਰ੍ਹਾਂ ਤੁਸੀਂ ਤੇਲ ਪਾ ਕੇ ਵਿੱਚ ਤੇ ਇਸ ਤਰ੍ਹਾਂ ਸਾਰਾ ਇਹ ਭੁੰਨ ਲੈਣਾ ਭੁੰਨਣਾ ਵਾ ਹੈ ਮਾਰ ਕੇ ਮੁੱਕੀ ਨਸਾਂ ਤੋੜ ਤੂੰ ਗਈ ਬੋਲਦੀ ਵੇਲਾ ਕਿੱਦਾਂ ਇਹ ਵੇਲਾ ਇਹਨੂੰ ਆਹ ਬੋਲਣਾ ਸਿਖਾਇਆ ਤੂੰ ਬੋਲਦੀ ਮੇਰੇ ਨਾਲ ਦੱਸੇਂਗੀ ਤੂੰ ਕੀ ਦੱਸੇਂਗੀ ਕੀ ਐਵੇਂ ਕੋਈ ਗੱਲ ਨੀ ਮੰਮੀ ਆਪ ਚੱਲ ਹੁਣ ਵੇਖੀ ਮੈਂ ਵੇਖੀ ਗਾਲਾਂ ਮੰਮੀ ਉਰੇ ਆ ਮੈਂ ਤਾਂ ਮੰਮੀ ਐਵੇਂ ਨਾਲ ਆਈ ਜਾਂਦੀ ਮੈਂ ਹਾਂ ਮੇਰਾ ਨਾਲ ਆਈ ਜਾਂਦੀ ਆ ਮੇਰਾ ਨਾਲ ਆਈ ਜਾਂਦੀ ਆ ਮੱਝ ਝੂਠ ਪਾਇਆ ਮੱਝ ਨੂੰ ਵਿਚਾਰੀ ਨੇ ਮੰਮੀ ਅੱਛਾ ਇਹਨੇ ਨਾ ਹਰਮਨ ਦਾ ਧੱਕਾ ਮਾਰਿਆ ਪਿੱਛੋਂ ਜਾ ਕੇ ਉਹਦੀ ਸਾਰੀ ਵਿਚਾਰੀ ਦੀ ਮੈਂ ਧੱਕਾ ਨਹੀਂ ਮਾਰਿਆ ਮਤੇ ਮੰਮੀ ਤੇਲ 'ਚ ਹੱਥ ਪੈ ਚੱਲਾ ਸੀ ਉਹਦਾ ਵਿਚਾਰੀ ਆਪਾਂ ਕੋਈ ਧੱਕਾ ਨਹੀਂ ਮਾਰਿਆ ਬਈ ਆਪਣਾ ਇੱਥੇ ਕੋਈ ਰੋਲ ਨਹੀਂ ਤੂੰ ਹੋਇਆ ਧੱਕਾ ਕਿਵੇਂ ਨਹੀਂ ਮਾਰਿਆ ਮਾਦੇ ਮੈਂ ਤਾਂ ਭੱਜ ਕੇ ਉਰੇ ਸੌ ਤੇ ਮੈਨੂੰ ਪੁੱਛ ਲੈਂਦੇ ਉੱਥੇ ਆਉਣ ਕੇ ਯਾਰ ਉਹ ਵਿਚਾਰੀ ਰੋਣ ਲੱਗ ਗਈ ਉਹ ਵਿਚਾਰੀ ਰੋਣ ਲੱਗ ਗਈ ਵਿਚਾਰੀ ਕੁਛ ਨਹੀਂ ਬੋਲੀ ਭਲੀ ਮਾਨਸ ਕੁੜੀ ਇਹ ਮੰਮੀ ਇਹ ਬਾਹਲਾ ਚੜੀਤ ਕਰਦਾ ਮੈਂ ਕੋਈ ਚੜੀਤ ਨਹੀਂ ਕੀਤਾ ਨਹੀਂ ਤੱਕੇ ਤੇਲ ਨਾ ਤੇ ਫਿਰ ਤੁਹਾਡਾ ਪਖੰਡ ਹੁੰਦਾ ਵਾ ਕੋਈ ਪਖੰਡ ਨਹੀਂ ਚੰਗੀ ਭਲੀ ਵਿਚਾਰੀ ਬਣਾਈ ਮੇਰਾ ਐਵੇਂ ਨਾਂ ਲੱਗ ਗਿਆ ਮਦੇ ਸੌਂ ਲੱਗੇ ਤੂੰ ਉੱਥੇ ਜਾ ਕੇ ਵੇਖ ਲੈ ਜੇ ਉਂਗਲ ਤੇ ਇੱਕ ਸਕ੍ਰੈਚ ਵੀ ਹੋਵੇ ਤੇ ਫੇ ਹੂੰ ਐਵੇਂ ਉਂਗਲ ਆ ਉਹ ਸਾਰੀ ਛਿੱਲਤੀ ਤੇਲ 'ਚ ਤਲਤੀ ਮੈਂ ਤੇ ਪੜ ਕੇ ਐਵੇਂ ਝੂਠ ਮਾਰੀ ਜਾਂਦੀ ਮਦੇ ਨਾਂ ਲਾਦਾ ਮੇਰਾ ਸੌਂ ਲੱਗੇ ਨਹੀਂ ਉਂਗਲ ਛਿੱਲੀ ਗਈ ਤਾਂ ਹੀ ਨਾਂ ਲੱਗਾ ਕੋਈ ਨਾਂ ਐਵੇਂ ਉਂਗਲ ਉਹ ਵੇਖ ਲੈ ਆਹ ਤਾਂ ਗੱਲਾਂ ਗਲਤ ਆਪਾਂ ਨੀ ਖੇਡਣੇ ਆਏ ਕੰਮ ਨਾ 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 ਇਹ ਨੀ ਗੱਲਾਂ ਸਹੀ ਆਪਾਂ ਹਟੇ ਮੁਟੇ ਐਵੇਂ ਖਾ ਖਾ ਨਾ ਲੈ ਕੇ ਫਸਾਈ ਆ ਸੁਣ ਲਵਾ ਇੱਥੇ ਸੁਣੀ ਕੌਣ ਨੀ ਲੈ ਦੱਸ ਉਹ ਨਹੀਂ ਐਵੇਂ ਨੀ ਗੱਲਾਂ ਗਲਤ ਏ ਆਪਣਾ ਨਾਂ ਲਾਤਾ ਗਰੀਬ ਦਾ ਹਟੇ ਮੁਟੇ ਆਪਾਂ ਐਵੇਂ ਪੰਪ ਭਰੇਂਗੀ ਤੂੰ ਮੁੱਕੀਆਂ ਬੜੀਆਂ ਖਾਊ ਮੇਰੀ ਰਾਤ ਦੀ ਰੋਟੀ ਕੈਂਸਲ ਕਰਾ ਦੇ ਤੂੰ ਮੈਂ ਤੈਨੂੰ ਦੱਸੀ ਆ ਨਹੀਂ ਆਹੋ ਮਟਲੇ ਜੀ ਮੈਂ ਕੜੀਸੂ ਬੜਾ ਇਹਨੂੰ ਨੀ ਹਟਾ ਲਾ ਵੇਖ ਲਾ ਇੱਕ ਮਿੰਟ ਵਿਖਾਈ ਕਿੱਥੇ ਸੱਟ ਲੱਗੀ ਕਿੱਥੇ ਸੱਟ ਹੈਂ ਆਵੇ ਕਿੰਨੀ ਛਿੱਲੀ ਗਈ ਬੜਾ ਹੀ ਛਿੱਲਿਆ ਗਿਆ ਤੇ ਆਲੂ ਵਾਂਗੂ ਛਿੱਲਤੀ ਕੁੜੀ ਤੇ ਸ਼ਰਮ ਨਹੀਂ ਆਉਂਦੀ
हटे मोटे आप नी है ना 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 ये काम नहीं गलना सही ओहदा गल नहीं आप नी आ ना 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 एवे नजायज ना गरीब का लाता दस आप ना अंदर ना बहर ओही तो गल मेरा ना लेव ना लेव मेरा कट ना बहर कट बहर कट हल जम गया बिच ये भी हम मेरा ना ला दे भी हाथ तोड़ता एवं तोड़िया एवं मैं खिंचा हो पहले टुटा पिया चंगे माड़े का लो भी पूरी वधिया क्वालिटी का तवा रखा हुआ लच्छे पराठे की जलेबी बन चुकी है ये लच्छा पराठा लच्छा पराठा नहीं लग रहा मैनूं कुछ होर लग रहा है नहीं मैनू लगता भी तो पिता तेन नहीं आता कम की करा मैं चकमन खड़ जा खंघ आ गई होई तौबा तौबा बचो लो रुकले चुपाल होने वा कर लो चेरे को भोरा आ तो टुटा ही बन गया हों वा ਇਹਦਾ ਰਿਵਿਊ ਲੈਣਾ ਘਰ ਦਿਆਂ ਨੇ ਸਾਰਿਆਂ ਨੇ ਸਿੱਧੀ ਜੀ ਗੱਲ ਆ ਉਹ ਲੈ ਲਾ ਸ਼ਿੱਪੀ ਉਧਰ ਆ ਲਿਓ ਤਵੀ ਉਹਦੀ ਉਹਦੀ ਮੱਝ ਨਹੀਂ ਮਿਲੀ ਉਹਨੇ 2 ਮਿੰਟ ਲਾ ਕੇ ਆ ਗਈ ਉੱਤੇ ਇਹਦੀ ਨਹੀਂ ਮਿਲੀ ਮੇਰਾ ਕਹਦਾ ਉੱਤ ਕਸੂਰ ਹੁਣ ਮੱਝ ਵੀ ਮੈਂ ਅੜਕਾ ਦਈਏ ਤੂੰ ਗਈ ਭੱਜੀ ਭੱਜੀ ਉਧਰ ਨੂੰ ਰੌਲਾ ਪਾਉਣੀ ਲਓ ਵੀ ਲੱਛਾ ਪਰਾਂਠਾ ਬਣ ਕੇ ਤਿਆਰ ਇੱਥੇ ਰੱਖ ਲਓ ਵੀ ਹੁਣ ਗੁੱਛੂ ਨੂੰ ਚੁਕਣ ਲੱਗੇ ਨਾ ਕਰ रोटी का जलूस कड़ता तू ली मम्मी अपने नौ दे हाथ का चेक कर लच्छा पराठा तू कर गल सेक मिले वैसे तेन जिन्हें बुरकी है चेक करना खा के दस लून मिर्च किवे है किवे आ लून मिर्च ठीक है स्वाद है ਵਧੀਆ ਬਣਿਆ ਲੱਛਾ ਪਰਾਠਾ ਮਾਈ ਗੋਡ ਸਨੋ ਪੈਨ ਲਾ ਪਾਸੇ ਆ ਕੁੜੀ ਬਣਾਉਂਦੀ ਆ ਕਲੀ ਉਹਨੂੰ ਆਪਾਂ ਤਾਂ ਇੰਨੀ ਰੀ ਜਿੰਨੀ ਰੀ ਚੀਜ਼ਾਂ ਬਣਾਈਆਂ ਕੋਈ ਸਹੀ ਨਹੀਂ ਬਣੀ ਤੇ ਅੱਜ ਕੋਈ ਸਹੀ ਬਣ ਗਈ ਆ ਤੇ ਉਹਦੀ ਤਾਂ ਸਹੀ ਬਣ ਹੀ ਗਈ ਅਗਲੀ ਦੀ ਤਾਂ ਬੋਟਾ ਚੱਲ ਕਿੱਡਾ ਸਵਾਲ ਲੱਛਾ ਪਰਾਠਾ ਬਣਾ ਪਤਾ ਲੱਗੂ ਨਾ ਹੁਣ ਜਦੋਂ ਸਾਰਿਆਂ ਦੀ ਬਣਨਗੇ ਆਹੋ ਚੱਲ ਉਹ ਵੀ ਦੱਸਾਂਗੇ ਸਾਰਿਆਂ ਦੀ ਜਦੋਂ ਬਣੂਗਾ ਤੇ ਅੱਜ ਅਸੀਂ ਪੂਰੇ ਪ੍ਰੋਪਰ ਪ੍ਰੋਪਰ ਲੱਛੇ ਪਰਾਠੇ ਬਣਾ ਲਏ ਸੀ ਪਰ ਆਹ ਇਹਨੇ ਪਾਲ ਲੱਗਿਆ ਨੇ ਪਤਾ ਨਹੀਂ ਕੀ ਕੀਤਾ ਦੋ ਜਣਿਆਂ ਨੇ ਅੰਦਰ ਹੀ ਬੁਰਕੀਆਂ ਕਰਕੇ ਜਾਣਾ ਵਾ ਪਹਿਲੀ ਵਾਰੀ ਸਾਨੂੰ ਐ ਲੱਗਦਾ ਕਿ ਸਾਡੇ ਘਰੇ ਕੋਈ ਚਾਹੀਦੀ ਚੀਜ਼ ਬਣ ਲੱਪੀ ਨਹੀਂ ਤਾਂ ਸਾਡੀਆਂ ਚੀਜ਼ਾਂ ਹਮੇਸ਼ਾ ਗਲਤ ਵੇ ਚ ਜਾਂਦੀਆਂ ਅਸੀਂ ਬਣਾਉਣੇ ਸਹੀ ਆ ਵੀ ਹੁਣ ਵੀ ਬਣ ਹੀ ਗਏ ਹਾਂ ਪਰ ਇਹ ਥੋੜੇ ਜੁੜੇ ਆ ਥੋੜੇ ਜਿਹੇ ਜੁੜੇ ਨਹੀਂ ਹੁੰਦੇ ਪਏ ਆਵੇ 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 ਆ ਲੱਛਾ ਬਣਾਣਾ ਹੁੰਦਾ ਇਹ ਰੜੀ ਕਰਦੀ ਸੀ ਰੜੀ ਕਿ ਜਾਦੀ ਕਰ ਲਈ कोई नवी रेसिपी दसियो सानू असीं की तैयार करिए जरूर दसियो रेसिपी असीं बनावांगे बकवास करूगे वाइट पाई आ की पाई आ हां जी स्पाल आ रहा है नहीं चढ़ाइया कर जाना मज का अजे पता कोई नी चाजना मिलनी के नहीं मिलनी हूं तो बहन नहीं देंदी अड़बा अड़बा अपने
ਪਿਆਰ ਵਾਲੀ ਚਾਹੀਦੀ ਆਪਾਂ ਨੂੰ ਪਿਆਰ ਵਾਲੀ ਮਰਜ਼ੀ ਚਾਹੀਦੀ ਸਾਨੂੰ ਕਿ ਕਮੀਆਂ ਕਰੇ ਜਿਹੜੇ ਉਹ ਕਿਸੇ ਸਨ ਕਿਸੇ ਸਾਡੀ ਦੂਜੀ ਮਾਂ ਜਰਗੀ ਚਾਹੀਦੀ ਆ ਜਿਹੜਾ ਮਰਜ਼ੀ ਬਹਿ ਕੇ ਚੋਲਿੰਦਾ ਘਰ ਦੇ ਵੱਡਾ